बड़े दिन हो गए सी सैंडविच खाए हुए, तो सोचा क्यों ना दही सैंडविच ट्राई किया जाए तो ਤੁਹਾਡੇ ਨਾਲ शेयर भी किया जाए। सब तो पहले मैं 2 ਤੋਂ 3 चम्मच दही ਦੇ ਲਏ ਆ। ਉਹਦੇ 'ਚ ਮੈਂ ਐਡ ਕੀਤੀ ਆਪਣੀ ਪਸੰਦ ਦੀ ਵੈਜੀਟੇਬਲਸ, ਬੈਲ पेपर्स, शिमला मिर्च, देन थोड़े ਜਿਹੇ प्याज ਤੇ हरी मिर्च, चिली फ्लेक्स और ओरिगेनो डाल के ਸਮੂਥ ਜਿਹਾ ਮਿਕਸਚਰ ਰੈਡੀ ਕਰ ਲਿਆ। ਮਿਕਸਚਰ ਰੈਡੀ ਹੋ ਚੁੱਕਾ ਹੈ। ਦੈਨ ਇਦਾਂ ਹੀ ਬ੍ਰੈਡ ਦੀ ਸਲਾਈਸ ਲਈ ਹੈ, ਬਰਾਊਨ ਬ੍ਰੈਡ ਯੂਜ਼ ਕੀਤੀ ਹੈ ਮੈਂ ਸੈਂਡਵਿਚ ਬਣਾਉਣ ਲਈ। ਦੈਨ ਦਾ ਮਿਕਸਚਰ ਫੈਲਾ ਕੇ ਬ੍ਰੈਡ ਨੂੰ ਜੁਆਇਨ ਕਰਦੇ ਹੋਏ ਰੱਖ ਲਿਆ। ਤਾਂ ਮੈਂ ਥੋੜਾ ਜਿਹਾ ਸੈਂਡਵਿਚ ਕ੍ਰਿਸਪ ਐਡ ਕਰਨ ਲਈ ਇਹਨੂੰ ਰਾਈ ਦਾ ਤੜਕਾ ਦਿੱਤਾ ਹੈ। ਦੈਨ ਤੁਸੀਂ ਚੈੱਕ ਕਰ ਸਕਦੇ ਹੋ ਸੈਂਡਵਿਚ ਬਿਲਕੁਲ ਪ੍ਰੀਪੇਅਰ ਹੋ ਚੁੱਕੇ ਨੇ। ਦੈਨ ਬਹੁਤ ਹੀ ਕਰੀਮੀ ਔਰ ਟੇਸਟੀ ਸੈਂਡਵਿਚ ਬਣਦੇ ਆ। ਇਹਨਾਂ ਦਾ ਕ੍ਰਿਸਪ ਵੀ ਮੈਂ ਤੁਹਾਨੂੰ ਲਾਸਟ ਵਿੱਚ ਚੈੱਕ ਕਰਾ ਰਹੀ ਹਾਂ, ਤੁਸੀਂ ਚੈੱਕ ਕਰ ਸਕਦੇ ਹੋ।